satnam tattakuttu lakho narva akarmu buddhu kuyami sarpam vakursa kar satyu juga satyu hati satyu namak prasi क्यों बुलाव है क्यों बोल है स्वामी पवन हनार साध संग नाम जस गायो प्रति पत प्यार गुर तीर्थ गुर पार जात गुर मन सा पूरन हार गुर दाता संसार गुर समर्थ गुर निरंकार गुर ऊंचा गुरु अपार राजे राम सिंह सुलह करा दी।
कर देना मन गया, फौजों का बचाव हो गया, मौत तो बचाव हो गया, तो रियासत जी आसाम की सी वो अधीन हो गई अंग्रेज के। उतों सतगुरु आसाम के सन, उतें ही सतगुरु को खबर पता लगी कि गुरु नानक साहब महाराज का दसवां स्वरूप जोड़ा आना है वह प्रकाश हो गया। गुरु गोबिंद सिंह महाराज सच्चे पातशाह का प्रकाश पटने का है, पटना साहब पटना शहर में है, पतन है तही प्रकाश है हमारा है। सो उतों सतगुरु ने जो तैयारी की है आने की, राजा राम सिंह से जरा यह बेनती कर गया दिल्ली विवाद जाना तो मैं चाहता सी वापस दिल्ली में, पर मेरा चित करता तुम मेरे से इन्ना परोपकार किया है, मेरा भी साहबजादे के दर्शन करने जी करता है, मैं भी दर्शन करके जावा। तो मेरी तो मौत ही लिखी हुई थी, जे मैं आपके शरण में ना आता मैं नहीं जानना, मैं भी खत्म हो जाना सी, जिम्मे होर राजे खत्म हो गए थे। आप जी की कृपा सदका ही मैं जिंदगी मिली है, सो आपके चरणा कमलों का आनंद लेंदा मैं दैवी पटना साहब जावा। उधर पटने के गुरु गोबिंद सिंह महाराज ने बाल जोर किए हैं, माता गुजरी ते माता नानकी, दादी ते मां दोवें जनिया गुरु गोबिंद सिंह महाराज को अभ्यास सुना। ये बड़ा वाला दान है सतगुरु पातशाह ने बख्शिश किया, जिहड़े अपने सभ्याचार है अपना पंजाब का हिंदुस्तान का पहली साडा धर्म ते सभ्याचार ऐसा है कि असी संस्थावां दे उत्ते निर्भर नहीं करते। जिथे देखो जिहड़े बच्चे हैं नौजवान दे विच जिहड़े ब्याह करवा लैंदे छोटे बच्चे हुंदे हैं उन्हां नूं डे केयर दे विच पा जांदे, उत्थे नैनी हुए जो कि केयर कर दिया ने, माँ प्यो का निघ है जोड़ा वो बच्चों मिलता है। तो बच्चों वालों की होंगे जो बच्चे जवान हो जाते हैं बुढ़े हो जाते हैं, बुढ़े होने माँ प्यो फिर असिस्टेंट लिविंग दे विच उहदे विच पा देते हैं, उत्थे वो दुखी हुए रोटियां पक्कियां पकाई मिली जाते हैं, सारे पैसे उत्थे दे जाते हैं, वो उत्थे उन्हां दा जीवन उत्थे गुजरता है। माँ के बच्चों का मोह उन्होंने भी मिलता, तो एतवार जाके फुला का गुलदस्ता दे आते हाए उन्होंने जाके कहे आते हैं, वो बेचारे उठे एक दूजे अपनी जिंदगी कटते जिंदगी से दिन गिर गिर के कटते। पर जो अपना सभ्याचार है अपने माँ प्यो प्यार पालते हैं, जो बजुर्ग हो जाते हैं जोड़े भागा वाले हैं वो अपने माँ प्यो की सेवा करते हैं। जिसने माँ प्यो की सेवा की उन्हें सुख प्राप्त किया। हजरत मुहम्मद साहब क्या करते सन कि संसार के लोगों जो सुरग है ना वो सुरग माँ के चरणों के थले पिया। भाव की है कि जोड़ा माँ प्यो की सेवा करेगा ना, माँ प्यो की सेवा करेगा, माँ प्यो को पूछेगा, माँ प्यो नाल गलबात करेगा प्यार दे नाल, सुरग के सारे सुख उन्हें इतने मिल जाने। इस्लाम वाले वो कहते हैं मक्के जाने की लोड़ नहीं, जिन्हें माँ प्यो ज्यौदे ने उनका उत्थे ही मक्का है। तो दूजी गल जिहड़े बजुर्ग माँ प्यो ने वो अपनी जिंदगी विहा चुके होंगे, जिहड़े छोटे बच्चे हैं उन्होंने कोल बहुत वड्डा तजर्बा होंदा है, बजुर्ग होंदे ने बहुत वड्डा तजर्बा उन्होंने कोल होंदा है, उस तजर्बे नूं वो शेयर अपने पोते पोतियां दे नाल करदे। ते गुरु ग्रंथ साहब महाराज की बाणी के वचन आया सतगुरां दा, बाणियां कहानियां पुत सुपुत करें, बड़ियां दियां कहानियां पुत्रां नूं सुपुत्र बना दिंदियां ने, सुपुत्रां नूं ज्ञानवान बना दिंदियां। जिहड़े आखे नहीं लगदे पुत्र जे उह अपने दादे परदादे कोल दादी कोल बैठ के कहानियां सुनदे ने ना, सतगुरां दियां साखियां सुनदे हन, बातां सुन बच्चे कहानी सुन दा बड़ा शौक हुंदा, बातां सुन दा बहुत शौक हुंदा है। जिहड़े बच्चे सुनते हैं वो बिगड़े हैं तो सुधर जाते हैं, सुधरे हुए तरक्कियां करके उच्चा मान प्राप्त कर जाते हैं। इस करके जो पीढ़ी का गैप है ना, आप कहने कोई बच्चे पुत्र ने वो अख नहीं लगते, पोते और दादे आपस के संबंध नहीं बनता। तो सतगुरु के देखो गुरु हर राय साहब से गुरु हरगोबिंद साहब, दादा पोता सन
गड्डी है जिहड़ी गुरु हरगोबिंद साहब ने पोते गुरु हरराज साहब जी नूं दित्ती ते गाहां अगे पोतरा गुरु हरकृष्ण साहब गुरियाई है जिहड़ी गुरु हरकृष्ण साहब गुरु तेग बहादुर साहब जी नूं आई पोते तों दादे नूं आई दादे तों पोते नूं गई पोते तों दादे नूं आई सो इह गैप है जिहड़ा खत्म हो गया किवें हो गया है इतिहास पढ़ के देखो कि माता नानकी ਇਹਨਾਂ ਨੂੰ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦੇਹ ਛੱਡਣ ਲੱਗੇ ਹਨ ਕੀਰਤਪੁਰ ਸਾਹਿਬ ਦੇ ਵਿੱਚ ਇਹਨਾਂ ਨੇ ਹੱਥ ਜੋੜ ਕੇ ਨਮਸਕਾਰ ਕੀਤੀ ਗੁਰੂ ਪਤਾ ਗੁਰੂ ਪਤੀ ਮੇਰਾ ਜੀਵਨ ਆਪਦੇ ਦਰਸ਼ਨ ਕਰਕੇ ਚੱਲਦਾ ਹੈ ਮੈਂ ਅੰਨ ਪਾਣੀ ਤਾਂ ਛਕਦੀ ਹਾਂ ਆਪਦੇ ਦਰਸ਼ਨ ਕਰਦੀ ਹਾਂ ਮੈਨੂੰ ਆਨੰਦ ਪ੍ਰਾਪਤ ਹੁੰਦਾ ਮੇਰਾ ਰਹਿਣ ਨੂੰ ਜੀ ਨਹੀਂ ਕਰਦਾ ਜਦੋਂ ਆਪ ਆਪਨੇ ਵਚਨ ਕਰ ਦਿੱਤਾ ਕਿ ਮੈਂ ਹੁਕਮ ਅਨੁਸਾਰ ਸਰੀਰ ਛੱਡ ਜਾਣਾ ਹੈ ਅਤੇ ਸਤਿਗੁਰੂ ਕਹਿਣ ਲੱਗੇ ਕਿ ਨਾਨਕੀ ਤੂੰ ਬੜੇ ਬਲੀ ਪੋਤੇ ਦੇ ਦਰਸ਼ਨ ਕਰਕੇ ਆਉਣਾ ਤੇਰੀ ਆਗਿਆ ਲੰਮੀ ਹੈ ਅਸੀਂ ਹੁਕਮ ਅਨੁਸਾਰ ਚਲੇ ਜਾਣਾ ਹੈ ਪਰ ਤੂੰ ਅਜੇ ਨਹੀਂ ਆ ਸਕਦਾ ਮਹਾਬਲੀ ਮਹਾਪ੍ਰਤਾਪੀ ਤੇ ਮਹਾਦਾਨੀ ਪੁੱਤਰ ਉਹਦੇ ਵਰਗਾ ਮਹਾਬਲੀ ਸੰਸਾਰ ਨੇ ਨਹੀਂ ਦੇਖਣਾ ਉਹਦੇ ਵਰਗਾ ਦਾਨੀ ਜਿਹਨੇ ਪੁੱਤਰਾਂ ਦਾ ਦਾਨ ਦੇਣਾ ਹੈ ਪਿਓ ਦਾ ਦਾਨ ਦੇਣਾ ਹੈ ਉਹਦੇ ਵਰਗਾ ਦਾਨੀ ਨਹੀਂ ਸੰਸਾਰ ਨੇ ਦੇਖਣਾ ਤੇ ਉਹਦੇ ਵਰਗਾ ਪ੍ਰਤਾਪੀ ਏਡਾ ਵੱਡਾ ਪ੍ਰਤਾਪ ਧਰਤੀ ਦੇ ਉੱਤੇ ਹੋਵੇਗਾ ਸੂਰਜ ਚੰਦਰਮਾ ਤੱਕ ਪ੍ਰਤਾਪ ਪਹੁੰਚੇਗਾ ਐਸਾ ਪ੍ਰਤਾਪੀ ਪੋਤਰੇ ਦਾ ਦਰਸ਼ਨ ਕਰਕੇ ਤੂੰ ਆਉਣਾ ਹੈ ਤੂੰ ਨਹੀਂ ਅਜੇ ਮੇਰੇ ਨਾਲ ਜਾ ਸਕਦਾ ਸੋ ਇਹ ਦਾਨ ਇਹ ਵਚਨ ਵਚਨਾਂ ਦਾ ਵਰ ਪ੍ਰਾਪਤ ਕਰਕੇ ਮਾਤਾ ਨੂੰ ਬੜੀ ਪ੍ਰਸੰਨਤਾ ਹੋਈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਮਾਤਾ ਮੂੰਹ ਦੇਖ ਦੇਖ ਕੇ ਦਰਸ਼ਨ ਕਰ ਕਰਕੇ ਅਸੀਂ ਪ੍ਰਸੰਨ ਹੁੰਦੇ ਜਦੋਂ ਸਤਿਗੁਰੂ ਨਵੀਆਂ ਖੇਡਾਂ ਕਰਦੇ ਬੱਚਿਆਂ ਦੀਆਂ ਫੌਜਾਂ ਬਣਾ ਕੇ ਮਸਨੂਈ ਜੰਗ ਕਰਦੇ ਮਾਤਾ ਦੇਖ ਕੇ ਬੜੇ ਪ੍ਰਸੰਨ ਹੁੰਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਜ਼ ਰਾਤ ਨੂੰ ਮਾਂ ਦੇ ਕੋਲ ਬੈਠ ਕੇ ਆਪਣੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਸਰਵਣ ਕਰਦੇ ਹੈ ਤਾਂ ਅੰਤਰਜਾਮੀ ਸਨ ਜਾਣੀ ਜਾਣ ਸਨ ਪਰ ਸਾਨੂੰ ਸਿੱਖਿਆ ਦੇਣ ਖਾਤਰ ਸਤਿਗੁਰੂ ਜੀ ਨੇ ਇਹ ਰੀਤ ਪਾਈ ਕਿ ਮਾਤਾ ਦੇ ਕੋਲ ਬੈਠ ਕੇ ਰੋਜ਼ ਇਤਿਹਾਸ ਸੁਣਦੇ ਸਨ ਪੰਜਾਬ ਦਾ ਸਾਰਾ ਇਤਿਹਾਸ ਸੁਣਿਆ ਅਤੇ ਦਾਦੀ ਮਾਂ ਦੇ ਕੋਲ ਮਾਤਾ ਨਾਨਕੀ ਦੇ ਕੋਲ ਬੈਠ ਕੇ ਸਾਰਾ ਪੰਜਾਬ ਦਾ ਗੁਰੂਆਂ ਦਾ ਇਤਿਹਾਸ ਸੁਣਿਆ ਕਿਵੇਂ ਦਾਦਾ ਗੁਰੂ ਗੁਰੂ ਪੜਦਾਦਾ ਗੁਰੂ ਗੁਰੂ ਅਰਜਨ ਸਾਹਿਬ ਨੇ ਸ਼ਹੀਦੀ ਪ੍ਰਾਪਤ ਕੀਤੀ ਕਿਵੇਂ ਨਮਰਤਾ ਦੇ ਪੁੰਨੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਜਿਨ੍ਹਾਂ ਨੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਸੇਵਾ ਕਰਾਈ ਕਿਵੇਂ ਨਿਮਰਤਾ ਦੇ ਪੁੰਜ ਸਾਨੂੰ ਕਿੰਨੇ ਦੁਨੀਆਂ ਨੂੰ ਉਤਾਰਿਆ ਕਿੰਨੀ ਸੰਗਤ ਨੇ ਉਹਨਾਂ ਤੋਂ ਅੰਮ੍ਰਿਤ ਪ੍ਰਾਪਤ ਕੀਤਾ ਅਤੇ ਕਿਵੇਂ ਦਾਦਾ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਚਾਰ ਜੰਗਾਂ ਕਰਕੇ ਦੁਸ਼ਮਣ ਦੀ ਫੌਜ ਦਾ ਮੂੰਹ ਮੋੜਿਆ ਅਤੇ ਗੁਰੂ ਮਹਾਰਾਜ ਦੇ ਹਿਰਦੇ ਦੇ ਅੰਦਰ ਪੰਜਾਬ ਖਾਤਰ ਪਿਆਰ ਜਾ ਗਿਆ ਕਿ ਸਾਡੇ ਵੱਡਿਆਂ ਨੇ ਉਸ ਧਰਤੀ ਨੂੰ ਪਵਿੱਤਰ ਕੀਤਾ ਮੈਂ ਵੀ ਪੰਜਾਬ ਜਾਣਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਦੋਂ ਜੀਵਨ ਸੁਣਿਆ ਮਹਾਰਾਜ ਦੇ ਅੰਦਰ ਵੈਰਾਗ ਪੈਦਾ ਹੋ ਗਿਆ ਕਿ ਗੁਰੂ ਪਿਤਾ ਦੇ ਮੈਨੂੰ ਤਾਂ ਦਰਸ਼ਨ ਨਹੀਂ ਹੋਏ ਮੈਂ ਵੀ ਪਿਤਾ ਦੇ ਛੇਤੀ ਦਰਸ਼ਨ ਕਰਦੇ ਹਾਂ ਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਵਚਨ ਆਇਆ ਸੱਚੇ ਪਾਤਸ਼ਾਹ ਦਾ ਬਾਬਾ ਫਰੀਦ ਜੀ ਦੇ ਰਸਨਾਂ ਰਾਹੀਂ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਅਨੁਸਾਰ ਬਿਰਹਾ ਬਿਰਹਾ ਦੁਨੀਆ ਕਹਿੰਦੀ ਹੈ ਬਾਬਾ ਫਰੀਦ ਜੀ ਕਹਿੰਦੇ ਹੇ ਬਿਰਹਾ ਤੂੰ ਤਾਂ ਬਾਦਸ਼ਾਹ ਹੈ ਜਿਵੇਂ ਬਾਦਸ਼ਾਹ ਦਾ ਕੰਟਰੋਲ ਸਾਰੇ ਕਿਤੇ ਹੁੰਦਾ ਹੈ ਅਤੇ ਜਿਹਦੇ ਅੰਦਰ ਬਿਰਹਾ ਪੈਦਾ ਹੋ ਜਾਵੇ ਜਿਤ ਤਨ ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਅਨੁਸਾਰ ਜਿਹਦੇ ਹਿਰਦੇ ਅੰਦਰ ਵੈਰਾਗ ਨਾ ਪੈਦਾ ਹੋਇਆ ਬਿਰਹੋ ਨਾ ਪੈਦਾ ਹੋਈ ਵਾਹਿਗੁਰੂ ਨੂੰ ਮਿਲਣ ਲਈ ਆਪਣੇ ਗੁਰੂ ਨੂੰ ਮਿਲਣ ਲਈ ਉਹ ਤਾਂ ਸਰੀਰ ਹੈ ਜਿਹੜਾ ਉਹ ਹਿਰਦਾ ਹੈ ਜਿਹੜਾ ਉਹ ਮੜੀਆਂ ਵਰਦਾ ਹੈ ਜਿੱਥੇ ਸੁੰਨ ਮਸਾਨ ਵਰਤਦੀ ਹੈ ਜਿੱਥੇ ਕੁਛ ਵੀ ਨਹੀਂ ਹੁੰਦਾ ਸਵਾਹ ਹੁੰਦੀ ਹੈ ਮੁਰਦਿਆਂ ਦੀ ਇਹੋ ਜਿਹਾ ਹਿਰਦਾ ਹੈ ਇਹੋ ਜਿਹਾ ਮਨ ਹੈ ਜੀਵਨ ਹੈ ਉਸ ਮਨੁੱਖ ਦਾ ਜਿਹਦੇ ਹਿਰਦੇ ਅੰਦਰ ਗੁਰੂ ਖਾਤਰ ਪਿਆਰ ਨਾ ਜਾਗਿਆ ਗੁਰੂ ਨੂੰ ਮਿਲਣ ਖਾਤਰ ਤਾਂਘ ਨਾ ਜਾਗੀ ਪਿਆਰ ਨਾ ਜਾਗਿਆ ਸੋ ਸਤਿਗੁਰੂ ਜੀ ਦੇ ਮਨ ਦੇ ਵਿੱਚ ਵੈਰਾਗ ਜਾਗਿਆ ਮਾਤਾ ਜੀ ਨੇ ਮਾਤਾ ਨਾਨਕੀ ਨੇ ਸਿੱਖ ਭੇਜ ਕੇ ਚਿੱਠੀ ਭੇਜ ਕੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਬੇਟਾ ਜੀ ਲਾਲ ਜੀ ਇੰਨਾ ਚਿਰ ਹੋ ਗਿਆ ਦਰਸ਼ਨ ਕੀਤਿਆਂ ਨੂੰ ਸਾਹਿਬਜ਼ਾਦਾ ਵੈਰਾਗ ਦੇ ਵਿੱਚ ਹੈ ਇਹਨਾਂ ਨੂੰ ਦਰਸ਼ਨ ਦਿਓ ਸੋ ਸਤਿਗੁਰੂ ਆਸਾਮ ਤੋਂ ਚੱਲ ਕੇ ਪਟਨਾ ਸਾਹਿਬ ਪਹੁੰਚੇ ਅਤੇ ਥਾਂ ਥਾਂ ਪ੍ਰਚਾਰ ਕਰਦੇ ਹੁੰਦੇ ਹਨ ਔਰੰਗਜ਼ੇਬ ਸੀ ਜਿਹੜਾ ਔਰੰਗਜ਼ੇਬ ਦਾ ਜੁਰਮ ਸੀ ਉਸ ਵਕਤ ਫੈਲਿਆ ਹੋਇਆ ਸੀ ਅਤੇ ਦੂਸਰੇ ਪਾਸੇ ਗੁਰੂ ਹਰਿਰਾਜ ਸਾਹਿਬ ਜੀ ਨੇ ਇਹ ਵਚਨ ਕਰ ਦਿੱਤਾ ਸੀ ਕਿ ਸਿੱਖੀ ਦਾ ਜਹਾਜ਼ ਜਿਹੜਾ ਉਹ ਫੁੱਟ ਗਿਆ ਉਹ ਕਿਉਂ
ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਘਰ ਕਾ ਭੇਤੀ ਲੰਕਾ ਢਾਹੇ। ਉਹ ਕਿਉਂ? ਰਾਵਣ ਸੀ ਜਿਹੜਾ, ਰਾਵਣ ਦਾ ਭਰਾ ਵਿਖਣ ਸੀ ਜਿਹੜਾ, ਉਹਨੇ ਸਾਰਾ ਭੇਤ ਘਰ ਦਾ ਰਾਜ ਦਾ ਰਾਮਚੰਦਰ ਜੀ ਨੂੰ ਦੇ ਦਿੱਤਾ ਸੀ। ਕਿਉਂ? ਭੁਪੀਖਣ ਸੀ ਉਹ, ਗੁਰਮੁਖ ਬੰਦਾ ਸੀ। ਭੁਪੀਖਣ ਤੇ ਕੁੰਭਕਰਨ ਇਹ ਦੋ ਭਰਾ ਸਨ ਰਾਵਣ ਦੇ। ਕੁੰਭਕਰਨ ਸੀ ਜਿਹੜਾ, ਚੰਗਾ ਤਾਂ ਇਹ ਵੀ ਸੀ, ਪਰ ਇਹਨੇ ਜਦੋਂ ਸੀਤਾ ਚੁੱਕ ਕੇ ਲਿਆਂਦੀ ਹੈ ਰਾਵਣ ਨੇ, ਤਾਂ ਇਹਨੇ ਕਿਹਾ ਸੀ ਕਿ ਤੂੰ ਕੀਤੀ ਤਾਂ ਗਲਤੀ ਹੈ। ਸੱਚ ਤਾਂ ਜਾਣਦਾ ਸੀ ਕਿ ਕੀਤੀ ਤਾਂ ਗਲਤੀ ਹੈ, ਪਰ ਕਿਉਂਕਿ ਤੂੰ ਮੇਰਾ ਭਰਾ ਹੈ, ਮੈਂ ਤੇਰੀ ਮਦਦ ਉੱਤੇ ਖੜਾ। ਗਲਤ ਆਦਮੀ ਦੀ ਮਦਦ ਦੇ ਉੱਤੇ ਖੜਿਆ, ਇਸ ਕਰਕੇ ਇਤਿਹਾਸ ਚ ਨਾ ਇਹਦਾ ਗੁਰ। ਜਿਹੜਾ ਭੁਪੀਖਣ ਸੀ, ਇਹਨੇ ਮੁੜ ਤੋਂ ਹੀ ਇਹ ਗੱਲ ਕਹੀ ਵੀ ਤੂੰ ਇਹ ਪਾਪ ਕੀਤਾ ਹੈ ਰਾਜਾ ਹੋਣ ਦੇ ਨਾਤੇ। ਪਹਿਲਾਂ ਤੂੰ ਰਾਮਚੰਦਰ ਦੇ ਨਾਲ ਜੰਗ ਕਰਦਾ, ਉਹਨੂੰ ਮਾਰਦਾ, ਫਿਰ ਉਹਦੀ ਘਰ ਵਾਲੀ ਲੈ ਕੇ ਆਉਂਦਾ, ਫਿਰ ਤਾਂ ਗੱਲ ਬਣਦੀ ਸੀ, ਉਹਦੇ ਜਿਉਂਦੇ ਜੀ। ਤੂੰ ਉਹਦੇ ਜਿਉਂਦੇ ਜੀ ਚੋਰੀ ਚੱਕ ਕੇ ਲੈ ਕੇ ਆਇਆ, ਇਹ ਅਨਿਆਂ ਹੈ, ਇਹ ਅਧਰਮ ਹੈ, ਇਹ ਤੇਰੇ ਖਾਤਰ ਚੰਗਾ ਨਹੀਂ ਹੈ, ਤੈਨੂੰ ਮੇਰੇ ਬੋਲ ਚੰਗੇ ਨਹੀਂ ਲੱਗਣੇ ਹੈ, ਤੇ ਤੂੰ ਇਹ ਪਾਪ ਕਰ ਰਿਹਾ। ਸੀਤਾ ਤੇਰੇ ਖਾਤਰ ਮੌਤ ਬਣ ਕੇ ਆ ਗਈ। ਰਾਵਣ ਨੇ ਉਸ ਵੇਲੇ ਕਿਹਾ ਕਿ ਤੂੰ ਲੱਗਦਾ ਹੀ ਮੇਰਾ ਭਰਾ ਹੈ, ਜੇ ਹੋਰ ਥਾਂ ਤੇ ਹੁੰਦਾ ਤੇਰੀ ਇੱਥੋਂ ਲਾਸ਼ ਚੱਕ ਕੇ ਲੈ ਕੇ ਜਾਂਦੇ। ਏਡਾ ਤਿਆਗੀ ਔਰ ਏਡਾ ਵੈਰਾਗੀ ਨਿਕਲਿਆ ਭੁਪੀਖਣ, ਉਹਨੇ ਉਸੇ ਵਕਤ ਪਰਿਵਾਰ ਜਾਇਦਾਦ ਮਿਨਿਸਟਰ ਸੀ ਉਹਦੀ, ਉਹਦੇ ਰਾਜ ਵਿੱਚ ਸਾਰਾ ਕੁਛ ਛੱਡ ਕੇ ਲੰਕਾ 'ਚ ਨਿਕਲ ਕੇ ਰਾਮਚੰਦਰ ਜੀ ਦੀ ਸ਼ਰਨ ਆ ਗਿਆ ਅਤੇ ਕਹਿੰਦਾ ਮੈਂ ਚੱਲਿਆ, ਨਾਲ ਕਹਿ ਗਿਆ ਲਲਕਾਰ ਕੇ ਵੀ ਮੇਰਾ ਵਿਆਹ ਹੁਣ ਇੱਥੇ ਰਹਿਣ ਦਾ ਕੰਮ ਕੋਈ ਨਹੀਂ, ਮੈਂ ਚੱਲਿਆ ਰਾਮਚੰਦਰ ਜੀ ਦੀ ਸ਼ਰਨ। ਉੱਥੇ ਗਿਆ ਅਤੇ ਉੱਥੇ ਜਾ ਕੇ ਸਾਰਾ ਭੇਤ ਘਰ ਦਾ ਭੇਤੀ ਲੰਕਾ ਢਾਹੇ, ਸਾਰੀ ਲੰਕਾ ਦਾ ਭੇਤ ਦੇ ਕੇ ਰਾਵਣ ਦੇ ਖਾਤਮੇ ਦਾ ਕਾਰਨ ਉਹਦਾ ਭਰਾ ਭੁਪੀਖਣ ਵੀ ਬਣਿਆ। ਜਿਹੜਾ ਘਰ ਪਾੜ ਜਾਵੇ ਨਾ, ਉਹ ਘਰ ਦੀ ਤਬਾਹੀ ਦਾ ਕਾਰਨ ਬਣ ਜਾਂਦਾ। ਭਰਾ ਹੁੰਦੇ ਨੇ ਜਿਹੜੇ, ਇਹ ਬਾਹਾਂ ਵੀ ਹੁੰਦੇ ਨੇ, ਪਰ ਜੇ ਭਰਾ ਆਪਸ ਦੇ ਵਿੱਚ ਫੁੱਟ ਪੈ ਜਾਵੇ, ਇਹਦੇ ਵਰਗਾ ਤੱਕ ਕੋਈ ਨਹੀਂ ਦੁਨੀਆਂ ਦੇ ਵਿੱਚ। ਸੋ ਘਰ ਦੇ ਵਿੱਚੋਂ ਹੀ ਬਾਬਾ ਰਾਮ ਰਾਏ ਜੀ ਸਨ ਜਿਹੜੇ ਗੁਰੂ ਵੰਸ਼ਜ, ਗੁਰੂ ਹਰਿਰਾਏ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਸਨ, ਬੜੇ ਨਾਮ ਰਸੀਏ ਸਨ। ਪਰ ਜਦੋਂ ਜਿਹੜੀ ਤਾਕਤ ਹੈ ਨਾ, ਤਾਕਤ ਜਿਹੜੀ ਹੈ ਉਹ ਕਰਪਟ ਕਰ ਦਿੰਦੀ ਹੈ ਬੰਦੇ। ਔਰੰਗਜ਼ੇਬ ਏਡਾ ਬਲੀ ਸੀ, ਉਹ ਆਪਣੇ ਹਿੱਤ ਦੇ ਮੁਤਾਬਕ ਸਾਰਾ ਕੁਛ ਦੇਖਦਾ ਰਿਹਾ, ਜੋ ਕੁਛ ਕਰਨਾ ਸੀ, ਜੋ ਕੁਛ ਉਹ ਕਹਿੰਦਾ ਸੀ ਬਾਬਾ ਰਾਮ ਰਾਏ, ਸਭ ਕੁਛ ਦਿਖਾਉਂਦੇ ਰਹੇ, ਕਰਾਮਾਤਾਂ ਸਾਰੀਆਂ ਦਿਖਾਉਂਦੇ ਰਹੇ। ਪਰ ਜਦੋਂ ਬਾਣੀ ਦੀ ਗੱਲ ਆਈ ਤੇ ਕਾਜ਼ੀਆਂ ਦੇ ਸਿਖਾਏ ਹੋਏ ਔਰੰਗਜ਼ੇਬ ਨੇ ਇਹ ਗੱਲ ਪੁੱਛਦੀ ਵੀ ਮਿੱਟੀ ਮੁਸਲਮਾਨ ਕੀ, ਇਹ ਕਿਉਂ ਕਿਹਾ ਹੈ, ਉੱਥੇ ਔਰੰਗਜ਼ੇਬ ਡਰ ਗਿਆ। ਜਿਹੜਾ ਬਾਬਾ ਰਾਮ ਰਾਏ ਸੀ ਉਹ ਡਰ ਗਏ ਉੱਥੇ, ਉਹਦੇ ਡਰਦੇ ਅਧੀਨ ਇਹ ਵਚਨ ਕਹਿਤਾ ਵੀ ਨਹੀਂ, ਇਹ ਸਿੱਖ ਦੀ ਗਲਤੀ ਕਾਰਨ ਮਿੱਟੀ ਮੁਸਲਮਾਨ ਲਿਖਿਆ ਗਿਆ, ਅਸਲ ਲਫ਼ਜ਼ ਮਿੱਟੀ ਬੇਈਮਾਨ ਕੀ ਹੈ, ਗੁਰੂ ਨਾਨਕ ਸਾਹਿਬ ਦੇ ਵਚਨਾਂ ਨੂੰ ਬਦਲਣ ਦਾ ਪਾਪ ਕਰ ਬੈਠੇ। ਅਤੇ ਸਤਿਗੁਰੂ ਜੀ ਨੂੰ ਉੱਥੇ ਪਤਾ ਲੱਗ ਗਿਆ ਅਤੇ ਉੱਥੇ ਹੀ ਕਹਿ ਦਿੱਤਾ ਵੀ ਮੇਰੇ ਮੈਨੂੰ ਮੂੰਹ ਨਾ ਦਿਖਾਵੇ, ਗੁਰੂ ਨਾਨਕ ਸਾਹਿਬ ਦੇ ਵਚਨਾਂ ਨੂੰ ਕੋਈ ਮਾਜਦਾ ਦਾ ਨਹੀਂ ਬਦਲ ਸਕਦਾ। ਭਾਵੇਂ ਪੁੱਤ ਸੀ, ਪੁੱਤ ਦਾ ਤਿਆਗ ਕਰ ਦਿੱਤਾ, ਜਦੋਂ ਧਰਮ ਦਾ ਅਸੂਲ ਤੋੜ ਦਿੱਤਾ ਨਾ, ਤਾਂ ਪੁੱਤਰ ਨੂੰ ਸਾਰੀ ਉਮਰ ਮੂੰਹ ਨਾ ਲਗਾਇਆ। ਉਸ ਵੇਲੇ ਉਹਦਾ ਮੂੰਹ ਕਹਿੰਦੇ ਮੈਂ ਜਾਵਾਂ ਕਿੱਥੇ ਮਹਾਰਾਜ, ਅਤੇ ਸਤਿਗੁਰੂ ਜੀ ਨੇ ਉਸ ਵੇਲੇ ਕਿਹਾ ਕਿ ਜਿੱਧਰ ਨੂੰ ਤੇਰਾ ਮੂੰਹ ਉੱਧਰ ਨੂੰ ਚਲੇ ਜਾ, ਉਹਦਾ ਲਾਹੌਰ ਨੂੰ ਮੂੰਹ ਸੀ, ਲਾਹੌਰ ਨੂੰ ਚਲੇ ਗਿਆ ਸੀ। ਅਤੇ ਸਾਰੀ ਉਮਰ ਤੜਫਦਾ ਰਿਹਾ। ਇਹ ਠੀਕ ਹੈ ਵੀ ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਕੇ ਖਿਮਾ ਮੰਗਲੀ ਸੀ, ਮੈਨੂੰ ਤੁਸੀਂ ਸਮਰੱਥ ਹੋ, ਤੁਸੀਂ ਖਿਮਾ ਕਰ ਦਿਓ, ਮੇਰੇ ਤੋਂ ਗਲਤੀ ਹੋਈ। ਪਰ ਜਿਹੜਾ ਨੁਕਸਾਨ ਹੋਣਾ ਸੀ ਉਹ ਕਰ ਦਿੱਤਾ। ਔਰੰਗਜ਼ੇਬ ਨੇ ਘਰ ਦਾ ਭੇਦ ਲੈਂਦਾ ਰਿਹਾ ਅਤੇ ਘਰ ਦਾ ਭੇਦ ਲੈ ਕੇ ਸਤਿਗੁਰੂ ਇਹ ਦੱਸਦਾ ਰਿਹਾ ਕਿ ਤੁਸੀਂ ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਮੰਗਾਓ, ਇੱਥੇ ਇੱਥੇ ਤੁਸੀਂ ਗੁਰੂ ਹਰਿਰਾਏ ਸਾਹਿਬ ਨੂੰ ਮੰਗਾਓ। ਪਤਾ ਸੀ ਉਹਨਾਂ ਨੂੰ ਵੀ ਜੇ ਇੱਥੇ ਆਉਣਗੇ ਤਾਂ ਗੁਰੂ ਹਰਗੋਬਿੰਦ ਮਹਾਰਾਜ ਦਾ ਵਚਨ ਟੁੱਟੇਗਾ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਮੱਥੇ ਨਹੀਂ ਲੱਗਣਾ ਬਾਦਸ਼ਾਹ ਦੇ, ਜੇ ਆ ਗਿਆ ਇੱਥੇ ਤਾਂ ਵਚਨ ਟੁੱਟੇਗਾ ਅਤੇ ਸਾਰੀ ਸੰਗਤ ਮੇਰੇ ਨਾਲ ਲੱਗ ਜਾਵੇਗੀ। ਸੋ ਸੰਗਤ ਨੂੰ ਪਾੜਨ ਦੇ ਲਈ ਇਹ ਉਹਦੀ ਚਾਲ ਸੀ। ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਸ ਸਮੇਂ ਦੇ ਵਿੱਚ ਔਰੰਗਜ਼ੇਬ ਦੀਆਂ ਚਾਲਾਂ ਨੂੰ ਜਾਣਦੇ ਸਨ ਅਤੇ ਆਪ ਜੀ ਨੇ ਸਾਰੀ ਸੰਗਤ ਨੂੰ ਹਿੰਦੁਸਤਾਨ ਦੇ ਵਿੱਚ ਫਿਰ ਕੇ ਸੰਗਤ ਨੂੰ ਇਕੱਠਿਆਂ ਕੀਤਾ, ਦਰਸ਼ਨ ਦੇ ਕੇ ਸੰਗਤ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ।
ਸੋ ਆਪ ਜਦੋਂ ਪਟਨਾ ਸਾਹਿਬ ਆਏ ਹਨ, ਵੱਡੇ ਵੱਡੇ ਰਾਜੇ ਵੱਡੇ ਵੱਡੇ ਸਿੱਖ ਸਨ ਜਿਹੜੇ ਉਹ ਗੁਰੂ ਕੇ ਦਰਸ਼ਨ ਕਰਨ ਆਉਂਦੇ, ਅਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਮਾ ਕਿਰਪਾਲ ਚੰਦ ਦੇ ਗੋਦ ਚੁੱਕੇ ਹੋਏ ਸਨ, ਅਤੇ ਜਦੋਂ ਦਰਸ਼ਨ ਕੀਤੇ, ਦਰਸ਼ਨ ਕਰਕੇ ਚਰਨਾਂ ਦੇ ਨਮਸਕਾਰ ਕੀਤੀ ਸਤਿਗੁਰਦਿਆਂ ਦੇ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ। ਸੋ ਜਿਹੜਾ ਰਾਜਾ ਸੀ ਰਾਮ ਸਿੰਘ, ਉਹਨੇ ਬਹੁਤ ਭੇਟਾਵਾਂ ਅਰਪਣ ਕੀਤੀਆਂ, ਸੋਨੇ ਦੇ ਗਹਿਣੇ ਹਨ ਜਿਹੜੇ ਉਹ ਅਰਪਣ ਕੀਤੇ, ਬਹੁਤ ਭੇਟਾਵਾਂ ਅਰਪਣ ਕੀਤੀਆਂ ਮਹਾਰਾਜ ਦੇ ਕੋਲ। ਉੱਥੇ 3 ਦਿਨ ਰਾਜਾ ਰਾਮ ਸਿੰਘ ਰਿਹਾ, ਅਤੇ 3 ਦਿਨ ਮਹਾਰਾਜ ਦਾ ਉਪਦੇਸ਼ ਸੁਣਦਾ ਰਿਹਾ, ਅਤੇ ਜਿਹੜੇ ਵਚਨ ਹੋ ਰਹੇ ਸਨ ਉਸ ਵੇਲੇ ਸਾਰੇ ਰਾਜੇ ਰਾਮ ਸਿੰਘ ਨੇ ਸੁਣੇ, ਅਤੇ ਸਤਿਗੁਰੂ ਨੇ ਇਹ ਦਰਸਾ ਦਿੱਤਾ ਇਹ ਮੇਲ ਇਹ ਥੋੜ੍ਹੇ ਚਿਰ ਖਾਤਰ ਹੈ। ਸਤਿਗੁਰੂ ਬੜੇ ਪ੍ਰਸੰਨ ਹੋਏ, ਸਾਹਿਬਜ਼ਾਦੇ ਦਾ ਜੀਵਨ ਦੇਖ ਕੇ ਬੜੇ ਪ੍ਰਸੰਨ ਹੋਏ, ਅਤੇ ਸਤਿਗੁਰੂ ਇੱਕ ਦਿਨ ਕਹਿਣ ਲੱਗੇ ਕਿ ਇਹ ਜਿਹੜਾ ਮੇਲ ਹੈ ਤੁਸੀਂ ਘਬਰਾਉਣਾ ਨਹੀਂ। ਮਾਤਾਵਾਂ ਨੂੰ ਕਹਿਣ ਲੱਗੇ, ਮਾਤਾ ਗੁਜਰੀ ਜੀ ਨੂੰ ਅਤੇ ਮਾਤਾ ਨਾਨਕੀ ਜੀ ਨੂੰ, ਕਿ ਜਿਹੜਾ ਮੇਲ ਹੈ ਇੱਕ ਪਰਮੇਸ਼ੁਰ ਵੱਲੋਂ ਥੋੜ੍ਹੇ ਚਿਰ ਦਾ ਹੈ। ਸਰੀਰ ਨੇ ਜਿਹੜੇ ਸੰਸਾਰ ਦੇ ਵਿੱਚ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ, ਆਉਣ ਵਾਲਾ ਸਮਾਂ ਭਵਿੱਖ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦਰਸਾ ਰਹੇ ਨੇ ਕਿ ਸਾਰਿਆਂ ਦਾ ਸਰੀਰ ਹੈ ਜਿਹੜਾ ਸੰਸਾਰ ਹੈ ਜਿਹੜਾ ਇਹ ਨਾਸ਼ਵਾਨ ਹੈ। ਕਿਸੇ ਨੇ ਅੱਜ ਛੱਡ ਜਾਣਾ ਸਰੀਰ, ਕਿਸੇ ਨੇ ਕੱਲ੍ਹ ਨੂੰ ਛੱਡ ਜਾਣਾ, ਕਿਸੇ ਨੇ ਪਰਸੋਂ ਨੂੰ ਛੱਡ ਜਾਣਾ, ਸਭਨਾਂ ਨੂੰ ਛੱਡਣਾ ਪੈਣਾ ਹੈ। ਪਰ ਜਿਹੜਾ ਇਹ ਸਾਹਿਬਜ਼ਾਦਾ ਹੈ, ਸਾਹਿਬਜ਼ਾਦੇ ਦੀ ਤੁਸੀਂ ਹਰ ਥਾਂ 'ਤੇ ਰੱਖਿਆ ਕਰਨੀ ਹੈ, ਇਹਨੂੰ ਅੱਖਾਂ ਤੋਂ ਦੂਰ ਨਹੀਂ ਜਾਣ ਦੇਣਾ। ਅਤੇ ਇਹ ਇਹੋ ਜਿਹਾ ਬਲੀ ਸਾਹਿਬਜ਼ਾਦਾ ਹੈ, ਗੁਰੂ ਰੂਪ ਹੋ ਕੇ ਗੁਰੂ ਨਾਨਕ ਦੀ 10ਵੀਂ ਜੋਤ, ਇਸ ਨੇ ਇੰਨੇ ਕਰਮ ਧਰਤੀ ਦੇ ਉੱਤੇ ਕਰਨੇ ਕਿ ਸੰਸਾਰ ਇਹਨਾਂ ਦੀ ਕਰਨੀ ਨੂੰ ਯਾਦ ਰੱਖੇਗਾ। ਇੰਨੇ ਕੰਮ ਕਰਨੇ ਹਨ ਇਹਨਾਂ ਦੀ ਕਰਨੀ ਨੂੰ ਸੰਸਾਰ ਯਾਦ ਰੱਖੇਗਾ। ਇੰਨਾ ਜਿਹੜਾ ਜੁਰਮ ਵਧਿਆ ਹੋਇਆ ਹੈ, ਜਿਹੜਾ ਦੁੱਖ ਸੰਸਾਰ ਦੇ ਵਿੱਚ ਵਧਿਆ ਹੋਇਆ, ਇਹ ਸਾਰੇ ਦੁੱਖ ਨੂੰ ਦੂਰ ਕਰਨ ਵਾਲਾ ਇਹ ਸਾਹਿਬਜ਼ਾਦਾ ਹੈ। ਅਤੇ ਸਤਿਗੁਰੂ ਦੇ ਬਚਨ ਸੁਣ ਕੇ ਮਾਤਾ ਨਾਨਕੀ ਨੇ ਕਿਹਾ, ਮਾਤਾ ਨਾਨਕੀ ਜੀ ਨੇ ਕਿਹਾ ਵੀ ਲਾਲ ਜੀ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਕਹਿਣ ਲੱਗੇ ਮਾਤਾ ਸਾਡੇ ਹੋਰ ਕਰਮ ਹਨ। ਮਾਤਾ ਨਾਨਕੀ ਸਨ ਜਿਹੜੇ ਉਹ ਪਟਨੇ ਦੇ ਵਿੱਚ ਨਿਵਾਸ ਕਰਨਾ ਚਾਹੁੰਦੇ ਸਨ, ਪਰ ਸਤਿਗੁਰੂ ਕਹਿਣ ਲੱਗੇ, ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ ਕਿ ਪਟਨੇ ਦੇ ਵਿੱਚ ਸਾਡਾ ਕਰਮ ਹੈ ਜਿਹੜਾ ਉਹ ਅਸੀਂ ਕਰ ਦਿੱਤਾ ਹੈ, ਹੁਣ ਪੰਜਾਬ ਦੇ ਵਿੱਚ ਜਾ ਕੇ ਜਿਹੜਾ ਕੰਮ ਕਰਨਾ ਹੈ ਸਾਹਿਬਜ਼ਾਦੇ ਨੇ ਕਰਨਾ ਅਤੇ ਅਸੀਂ ਕਰਨਾ ਹੈ, ਉਹ ਸਾਤੋਂ ਬਿਨਾਂ ਕਿਸੇ ਕਰਨਾ ਨਹੀਂ। ਮਾਤਾ ਸਾਨੂੰ ਉੱਥੇ ਜਾਣਾ ਪੈਣਾ ਹੈ। ਅਤੇ ਜਦੋਂ ਮਾਤਾ ਗੁਜਰੀ ਜੀ ਨੇ ਪੁੱਛਿਆ ਵੀ ਮਹਾਰਾਜ ਤੁਸੀਂ ਇਹ ਵਚਨ ਕਰ ਦਿੱਤਾ ਵੀ ਤੁਸੀਂ ਧੀਰਜ ਰੱਖਣਾ, ਇਹ ਇਹ ਮੇਰੀ ਚਿੰਤਾ ਦੇ ਵਿੱਚ ਪਾ ਦਿੱਤਾ ਵੀ ਇਹ ਕਾਰਨ ਕੀ ਹੈ? ਕਹਿੰਦੇ ਤੁਸੀਂ ਬਾਣੀ ਪੜ੍ਹਿਆ ਕਰੋ, ਜਿਹੜੀ ਘਟਨਾ ਵਾਪਰਨੀ ਹੈ ਤੁਹਾਨੂੰ ਆਪੇ ਪਤਾ ਲੱਗ ਜਾਣਾ, ਸਮਾਂ ਆਉਣ ਨਾਲ ਸਾਰੇ ਪੜਦੇ ਆਪੇ ਦੂਰ ਹੋ ਜਾਣੇ। ਸੋ ਉੱਥੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਾਲ ਲੈ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਲਈ ਰਵਾਨਾ ਹੁੰਦੇ। ਪਟਨੇ ਦੀ ਜਿਹੜੀ ਸੰਗਤ ਹੈ ਉਹ ਬੜੇ ਬੈਰਾਗ ਦੇ ਵਿੱਚ ਹੈ, ਬੜੇ ਬੈਰਾਗ ਦੇ ਵਿੱਚ ਹੈ ਪਟਨੇ ਦੀ ਸੰਗਤ, ਕਿਉਂਕਿ ਉੱਥੇ ਸਤਿਗੁਰੂ ਜੀ ਨੇ ਚਰਨ ਪਾ ਕੇ ਵੱਡੇ ਵੱਡੇ ਅਨੁਦਾਨ ਦਿੱਤਾ ਹੈ। ਰਾਣੀ ਮਹਿਣੀ ਹੈ ਜਿਹੜੀ ਉਹ ਅਤੇ ਰਾਜਾ ਸੀ ਜਿਹੜਾ ਉਹ ਸਾਰੇ ਬੈਰਾਗ ਦੇ ਵਿੱਚ ਆਉਂਦੇ ਹਨ ਅਤੇ ਆ ਕੇ ਅਰਦਾਸਾਂ ਕਰਦੇ ਨੇ ਵੀ ਸਾਨੂੰ ਕਿਵੇਂ ਦਰਸ਼ਨ ਹੋਣਗੇ। ਇਹ ਸਤਸੰਗਤ ਸਾਰੇ ਹੀ ਇਤਿਹਾਸ ਦੇ ਵਿੱਚ ਇਹ ਗੱਲ ਬੜੀ ਉੱਭਰ ਕੇ ਸਾਹਮਣੇ ਆਉਂਦੀ ਹੈ। ਗੁਰੂ ਸਾਹਿਬਾਨ ਜਿੱਥੇ ਜਿੱਥੇ ਵੀ ਆਪ ਜੀ ਨੇ ਚਰਨ ਪਾਏ ਨੇ ਨਾ, ਜਿੰਨੀ ਸੰਗਤ ਨੇ ਦਰਸ਼ਨ ਕੀਤੇ ਕੋਈ ਆਪ ਨੂੰ ਛੱਡ ਕੇ ਦੂਰ ਨਹੀਂ ਸੀ ਹੋਣਾ ਚਾਹੁੰਦਾ। ਆਪ ਜਿਹਨੇ ਦਰਸ਼ਨ ਕੀਤੇ ਹਰੇਕ ਕਹਿੰਦਾ ਸੀ ਮਹਾਰਾਜ ਸਾਡੇ ਕੋਲ ਹੀ ਰਹੋ, ਸਾਨੂੰ ਛੱਡ ਕੇ ਨਾ ਜਾਓ, ਅਸੀਂ ਦੂਰ ਨਹੀਂ ਆਪ ਜੀ ਨੂੰ ਦੇਖਣਾ ਚਾਹੁੰਦੇ ਸੀ। ਇੱਥੋਂ ਤੱਕ ਕਿ ਇਰਾਕ ਦੇ ਵਿੱਚ ਜਿੱਥੇ ਮਹਾਰਾਜ ਨੇ ਪੱਥਰ ਦੇ ਉੱਤੇ ਬੈਠ ਕੇ ਦਰਸ਼ਨ ਦਿੱਤੇ ਹਨ ਮੁਸਲਮਾਨ ਫਕੀਰ ਨੂੰ, ਜਦੋਂ ਹਜ਼ੂਰ ਇਰਾਕ ਤੋਂ ਤੁਰਨ ਲੱਗੇ ਨੇ ਤਾਂ ਉਸ ਨੇ ਚਰਨਾਂ ਦੇ ਨਮਸਕਾਰ ਕਰਕੇ ਅਰਦਾਸ ਕੀਤੀ ਕਿ ਗਰੀਬ ਨਵਾਜ ਆਪ ਨੇ ਦਇਆ ਕੀਤੀ, ਮੇਰੇ ਅੰਦਰ ਅੱਲਾਹ ਦੀ ਯਾਦ ਜਗਾ ਦਿੱਤੀ ਹੈ ਅਤੇ ਮੈਂ ਹੁਣ ਬਾਅਦ ਦੇ ਵਿੱਚ ਤੁਸੀਂ ਜਾਣ ਨੂੰ ਕਹਿੰਦੇ ਹੋ, ਮੈਂ ਦੂਰ ਨਹੀਂ ਹੋਣਾ ਚਾਹੁੰਦਾ ਆਪ ਜੀ ਦੇ ਚਰਨਾਂ ਤੋਂ, ਮੈਨੂੰ ਦਰਸ਼ਨ ਕਿਵੇਂ ਹੋਇਆ ਕਰਕੇ? ਮਹਾਰਾਜ ਕਹਿੰਦੇ ਅਸੀਂ ਸਰੀਰ ਨਹੀਂ, ਸਾਡਾ ਸਰੂਪ ਹੈ ਵਜੂਦ ਹੈ ਜਿਹੜਾ ਉਹ ਸ਼ਬਦ ਦਾ ਹੈ, ਗਿਆਨ ਦਾ ਹੈ। ਜੇ ਸ਼ਬਦ ਨੂੰ ਪੜ੍ਹ ਕੇ ਕਮਾ ਕੇ ਯਾਦ ਕਰਿਆ ਕਰੇਗਾ, ਇਸ ਪੱਥਰ ਦੇ ਉੱਤੇ ਤੈਨੂੰ ਦਰਸ਼ਨ ਹੋਇਆ ਕਰਦੇ। ਕਹਿੰਦੇ ਉਹ ਜਿੰਨਾ ਚਿਰ ਤੱਕ ਫਕੀਰ ਜਿਉਂਦਾ ਰਿਹਾ ਉਹ ਪੱਥਰ ਦੇ ਕੋਲ ਆ ਕੇ ਬਹਿ ਜਾਣਾ, ਸ਼ਬਦ ਦਾ ਕੀਰਤਨ ਕਰਨਾ ਅਤੇ ਮਹਾਰਾਜ ਦੀ ਹਾਜ਼ਰੀ ਉਹ ਮਹਿਸੂਸ ਕਰਦਾ ਰਿਹਾ ਜਿੱਥੇ ਵੀ ਸਤਿਗੁਰੂ ਗਏ ਹਨ। ਅਤੇ ਇੱਥੇ ਰਾਣੀ ਮਹਿਣੀ ਨੇ ਜਦੋਂ ਅਰਦਾਸ ਕੀਤੀ ਵੀ ਮਹਾਰਾਜ ਆਪ ਜਾਣਾ ਚਾਹੁੰਦੇ ਹੋ, ਸਾਡਾ ਕੀ ਹਾਲ ਹੋਵੇਗਾ?
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਰੂਪ ਦੇ ਵਿੱਚ ਸਨ, ਇਹ ਵਰ ਦਿੱਤਾ ਹੋਇਆ ਸੀ ਸਤਿਗੁਰੂ ਜੀ ਦਾ, ਭਾਵੇਂ ਇਹਦੇ ਜੋਤ ਦਸਵੀਂ ਜੋਤ ਆਈ ਨਹੀਂ ਸੀ, ਜੋਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵਿੱਚ ਸੀ, ਪਰ ਜੋ ਬੋਲ ਬੋਲਦੇ ਸਨ ਉਹ ਪੂਰੇ ਹੁੰਦੇ ਸਨ। ਤੇ ਸਤਿਗੁਰੂ ਨੇ ਇਹ ਵਰ ਦਿੱਤਾ ਹੋਇਆ ਸੀ ਵੀ ਸਾਹਿਬਜ਼ਾਦੇ ਦਾ ਸੇਵਾ ਕਰਨੀ ਹੈ, ਜੋ ਇਹ ਬੋਲ ਬੋਲਣਗੇ ਉਹ ਪੂਰੇ ਹੋਣਗੇ। ਸੋ ਜਿੰਨੇ ਵੀ ਲੋਕ ਵਰ ਲੈਣ ਆਉਂਦੇ ਸਨ, ਜੋ ਕੁਛ ਮੂੰਹੋਂ ਆਖ ਦਿੰਦੇ ਸਨ ਉਹ ਵੀ ਪੂਰੇ ਹੁੰਦੇ ਸਨ। ਰਾਣੀ ਮੈਣੀ ਨੂੰ ਆਪ ਨੇ ਵਚਨ ਕੀਤਾ ਕਿ ਤੂੰ ਕੁੜੀਆਂ ਛੋਲਿਆਂ ਦਾ ਇਹ ਲੰਗਰ ਤਿਆਰ ਕਰਦੀ ਹੈ, ਰੋਜ਼ ਲੰਗਰ ਤਿਆਰ ਕਰਕੇ ਬਾਲਕਾਂ ਨੂੰ ਜਦੋਂ ਛਕਾਇਆ ਕਰੇਂਗੀ ਤੇ ਉਸ ਸੰਗਤ ਦੇ ਵਿੱਚ ਅਸੀਂ ਦਰਸ਼ਨ ਦਿਆ ਕਰਾਂਗੇ। ਸੋ ਉਸ ਸੰਗਤ ਦੇ ਵਿੱਚ ਜਦੋਂ ਉਸਨੇ ਸੰਗਤ ਨੂੰ ਲੰਗਰ ਛਕਾਉਣਾ, ਰਾਣੀ ਮੈਣੀ ਨੂੰ ਉਸ ਸੰਗਤ ਦੇ ਵਿੱਚੋਂ ਦਰਸ਼ਨ ਹੁੰਦੇ ਰਹੇ। ਜਿਸ ਜਿਸਨੇ ਵੀ ਅਰਦਾਸ ਕੀਤੀ ਉਹਦੀਆਂ ਇਛਾਵਾਂ ਪੂਰੀਆਂ ਹੁੰਦੀਆਂ ਨੇ। ਸੋ ਸਤਿਗੁਰੂ ਦੀ ਬਾਣੀ ਦੇ ਵਿੱਚ ਇਹ ਵਚਨ ਸਾਧ ਸੰਗਤ ਦਰਜ ਹੈ ਤੇ ਸਾਧ ਸੰਗਤ ਮਹਿਬਤਾ ਗੋਪਾਲ। ਗੁਰੂ ਗਿਆ ਕਿਤੇ ਨਹੀਂ, ਗੁਰੂ ਸਾਧ ਸੰਗਤ ਦੇ ਵਿੱਚ ਹੈ। ਜਿਹੜਾ ਸ਼ਰਧਾ ਨਾਲ ਆਉਂਦਾ, ਵਿਸ਼ਵਾਸ ਨਾਲ ਆਉਂਦਾ ਕਿ ਮੇਰਾ ਗੁਰੂ ਸਤਸੰਗਤ ਦੇ ਵਿੱਚ ਵਿਰਾਜਮਾਨ ਹੈ, ਸਾਧ ਸੰਗਤ ਦੀ ਸੇਵਾ ਕਰਕੇ ਉਹਨੂੰ ਸਾਰਾ ਕੁਛ ਪ੍ਰਾਪਤ ਹੁੰਦਾ ਹੈ। ਗੁਰੂ ਸ਼ਬਦ ਰੂਪ ਦੇ ਵਿੱਚ ਹੈ, ਗੁਰੂ ਸੰਗਤ ਦੇ ਵਿੱਚ ਵਸਿਆ ਹੋਇਆ, ਜਿਹਨਾਂ ਦੇ ਅੰਦਰ ਵਿਸ਼ਵਾਸ ਹੈ ਸਾਧ ਸੰਗਤ। ਇਸੇ ਕਰਕੇ ਆਪਾਂ ਸਾਧ ਸੰਗਤ ਦੀ ਇੰਨੀ ਸੇਵਾ ਕਰਦੇ ਹਾਂ। ਸੇਵਾ ਵਾਰ ਵਾਰ ਕਿਉਂ ਕਰਦੇ, ਕਦੇ ਲੰਗਰ ਦੀ ਤੋਟ ਕਿਉਂ ਨਹੀਂ ਆਉਂਦੀ? ਕਿਉਂਕਿ ਸੇਵਾ ਸਿਰਕ ਵਾਲਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜਿਹੜਾ ਸੇਵਾ ਸਿਰਕ ਨਾਲ ਪਿਆਰ ਨਾਲ ਕਰਦਾ ਹੈ, ਉਹਦੀ ਕੋਈ ਵੀ ਜੀਵਨ ਦੇ ਵਿੱਚ ਕਮੀ ਨਹੀਂ ਰਹਿੰਦੀ। ਸੋ ਸਤਿਗੁਰੂ ਨੇ ਜਿੰਨੇ ਸ਼ਰਧਾਲੂ ਸਨ ਉਹਨਾਂ ਸਭਨਾਂ ਨੂੰ ਦਾਨ ਦਿੱਤਾ ਹੈ। ਅਤੇ ਉਹ ਤੋਂ ਬਾਅਦ ਸਤਿਗੁਰੂ ਪੰਜਾਬ ਵੱਲ ਜਾਂਦੇ ਪਾਉਂਦੇ ਹਨ, ਪੰਜਾਬ ਦੇ ਵਿੱਚ ਸਾਰਿਆਂ ਨੂੰ ਤਾਰਦੇ ਹੁੰਦੇ ਹਨ। ਸੋ ਸਤਿਗੁਰੂ ਨੂੰ ਪਤਾ ਸੀ ਲੋਕ ਡਰੇ ਹੋਏ ਹਨ। ਸੋ ਸਾਡਾ ਤਾਂ ਰਾਜਾ ਜਿਹੜਾ ਰਾਮ ਸਿੰਘ ਸੀ ਉਹ ਵਿਦਾ ਹੋਣ ਲੱਗਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਕੇ ਰਾਜੇ ਨੇ ਬੜੇ ਸੁੰਦਰ ਵਚਨ ਕਹੇ ਕਿ ਹੇ ਗੁਰੂ ਤੇਗ ਬਹਾਦਰ ਮਹਾਰਾਜ, ਆਪ ਦਾ ਸਰੂਪ ਹੈ ਜਿਹੜਾ ਉਹ ਵੈਰਾਗਮਈ ਸਿਮਰਨ ਦੀ ਮੂਰਤ ਹੈ, ਪਿਆਰ ਦੀ ਮੂਰਤ ਹੈ। ਪਰ ਜਦੋਂ ਮੈਂ ਆਪ ਜੀ ਦੇ ਸਾਹਿਬਜ਼ਾਦੇ ਦੇ ਦਰਸ਼ਨ ਕਰਦਾ ਹਾਂ ਜਿੱਥੇ ਆਪ ਸ਼ਾਂਤੀ ਦੀ ਮੂਰਤ ਹੋ, ਉੱਥੇ ਮੈਨੂੰ ਇਉਂ ਲੱਗਦਾ ਹੈ ਇਹਨਾਂ ਦੇ ਤਿੰਨ ਚਾਰ ਦਿਨ ਰਾਜਾ ਉੱਥੇ ਰਿਹਾ ਦਰਸ਼ਨ ਕਰਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਤਿਗੁਰੂ ਹਥਿਆਰਾਂ ਨਾਲ ਪਿਆਰ ਕਰਦੇ ਸਨ, ਬੱਚਿਆਂ ਦੀਆਂ ਮਸਨੂਈ ਜੰਗਾਂ ਕਰਾਉਂਦੇ ਸਨ, ਨਿਰਭੈ ਹੋ ਕੇ ਵਿਚਰਦੇ ਸਨ। ਕਹਿਣ ਲੱਗਾ ਵੀ ਇਹ ਸਾਹਿਬਜ਼ਾਦਾ ਜਿਹੜਾ ਮੈਨੂੰ ਲੱਗਦਾ ਵੀ ਵੀਰਤਾ ਦੀ ਮੂਰਤ ਆ ਕੇ ਧਰਤੀ ਦੇ ਉੱਤੇ ਪ੍ਰਗਟ ਹੋ ਗਿਆ ਹੈ। ਇਹਨਾਂ ਦੇ ਜੀਵਨ ਦੇ ਵਿੱਚੋਂ ਮੈਨੂੰ ਬੜਾ ਆਨੰਦ ਆਉਂਦਾ ਹੈ। ਇਹਨਾਂ ਦੇ ਜੀਵਨ ਨੂੰ ਦੇਖ ਕੇ ਮੈਨੂੰ ਦੇਖ ਰਿਹਾ ਸੰਸਾਰ ਦਾ ਇਤਿਹਾਸ ਇਹ ਬਦਲਣਗੇ। ਆਪ ਜੀ ਦਾ ਸਰੂਪ ਸ਼ਾਂਤਮਈ ਹੈ, ਇਹਨਾਂ ਦਾ ਸਰੂਪ ਜਿਹੜਾ ਵੀਰ ਰਸ ਦੀ ਮੂਰਤ ਆਪ ਪ੍ਰਗਟ ਹੋ ਰਹੇ ਨੇ। ਰਾਜਾ ਰਾਮ ਸਿੰਘ ਇਹ ਦਰਸ਼ਨ ਕਰਕੇ ਜਦੋਂ ਨਮਸਕਾਰ ਕੀਤੀ ਤੇ ਆਗਿਆ ਮੰਗੀ ਸਤਿਗੁਰਾਂ ਤੋਂ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ ਕਿ ਤੂੰ ਗੁਰੂ ਨਾਨਕ ਦੇ ਚਰਨਾਂ ਦਾ ਕੋਟ ਆਸਰਾ ਲਿਆ ਹੈ ਅਤੇ ਹੁਣ ਬਾਦਸ਼ਾਹ ਕੋਲ ਜਾ ਕੇ ਮਿਲੀ ਅਤੇ ਉਸ ਤੋਂ ਬਾਅਦ ਕਰ ਜਾਈ, ਜਦੋਂ ਤੈਨੂੰ ਕੋਈ ਦੁੱਖ ਤਕਲੀਫ ਹੋਵੇ ਅਤੇ ਉਦੋਂ ਸਤਿਗੁਰੂ ਦੀ ਬਾਣੀ ਪੜ੍ਹ ਕੇ ਅਰਦਾਸ ਕਰੀ, ਬਾਣੀ ਸਤਿਗੁਰਾਂ ਦੀ ਤੇਰੇ ਦੁੱਖ ਔਰ ਤਕਲੀਫਾਂ ਦੂਰ ਕਰਦੀ ਰਹੇ। ਸੋ ਅੱਜ ਵੀ ਇਹ ਮਰਯਾਦਾ ਉਵੇਂ ਹੀ ਹੈ ਕਿ ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ ਤਾਂ ਪੰਜ ਸਿੰਘ ਹਨ ਜਿਹੜੇ ਅੰਮ੍ਰਿਤਧਾਰੀ ਹੋਣ, ਉਹ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਅਨੰਦ ਸਾਹਿਬ ਦਾ ਪਾਠ ਕਰਕੇ ਜਦੋਂ ਅਰਦਾਸ ਕਰਦੇ ਦੁੱਖ ਤਕਲੀਫ ਉੱਥੇ ਦੂਰ ਹੋ ਜਾਂਦੀ। ਇਹ ਮਰਯਾਦਾ ਅਸੀਂ ਭੁੱਲ ਗਏ ਹਾਂ, ਮਰਯਾਦਾ ਹੀ ਛੱਡ ਦਿੱਤੀ ਹੈ। ਦੁੱਖ ਤਕਲੀਫਾਂ ਦੱਸ ਕੇ ਅਸੀਂ ਟੂਣੇ ਵਾਲਿਆਂ ਔਰ ਅਖਬਾਰਾਂ ਵਾਲੇ ਜਾਦੂਗਰਾਂ ਦੇ ਮਗਰ ਪੈ ਗਏ ਹਾਂ, ਜਿਹਦੇ ਕਰਕੇ ਇਹ ਚੀਜ਼ਾਂ ਬਾਣੀ ਤੋਂ ਦੂਰ ਲਿਜਾਣ ਵਾਲੀਆਂ ਨੇ। ਸਾਨੂੰ ਤਾਂ ਬਾਣੀ ਹੀ ਸਤਿਗੁਰਾਂ ਨੇ ਐਡੀ ਦਿੱਤੀ ਹੈ, ਦਾਨ ਦਿੱਤੀ ਹੈ, ਨਾਲੇ ਕਹਿ ਦਿੱਤਾ ਖੜਕਾ ਕੇ ਚਾਹੇ ਦੁਨੀਆਂ ਦੇ ਵਿੱਚ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵਨ ਅਵਰ ਨ ਕੋਇ। ਬਾਣੀ ਨਿਰੰਕਾਰ ਦਾ ਸਰੂਪ ਹੈ, ਬਾਣੀ ਤੋਂ ਵੱਡਾ ਗੁਰਸਿੱਖੋ ਧਰਤੀ ਦੇ ਉੱਤੇ ਕੋਈ ਚੀਜ਼ ਨਹੀਂ ਹੈ। ਇਹ ਬਾਣੀਆਂ ਸਿਰ ਬਾਣੀ ਹੈ, ਸਭਨਾਂ ਦੇ ਸ਼੍ਰੋਮਣੀ ਬਾਣੀ ਹੈ। ਜਿਹੜਾ ਇਸ ਬਾਣੀ ਨਾਲ ਜੁੜੇਗਾ, ਅਰਦਾਸ ਕਰੇਗਾ, ਉਹਦੇ ਦੁੱਖ ਔਰ ਤਕਲੀਫ ਦੂਰ ਹੋਣਗੇ। ਇਸ ਕਰਕੇ ਰਾਜਾ ਨਮਸਕਾਰ ਕਰਕੇ ਗਿਆ ਔਰ ਇਹ ਵਚਨ ਕਹਿ ਕੇ ਗਿਆ, ਮਹਾਰਾਜ ਮੈਨੂੰ ਆਪਣੇ ਆਨੰਦਿਤ ਕਰ ਦਿੱਤਾ, ਦੁੱਖ ਤਕਲੀਫ ਮੇਰੇ ਦੂਰ ਕਰ ਦਿੱਤੇ ਹਨ ਅਤੇ ਅੱਗੋਂ ਨੂੰ ਵੀ ਮੈਂ ਆਪਦੇ ਦਰਸ਼ਨ ਕਰਦਾ ਰਹਾਂਗਾ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਇਹਨਾਂ ਦੇ ਵਿੱਚੋਂ ਵੀ ਰਾਜਾ ਸੀ ਜਿਹੜਾ ਜੈਪੁਰ ਵਾਲਾ, ਉਹ ਜਦੋਂ ਜਿੱਥੇ 48 ਸਿੰਘਾਂ ਨੂੰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਰਥ ਕਰਾਏ ਹਨ ਦਮਦਮਾ ਸਾਹਿਬ ਦੇ ਵਿੱਚ, ਇਸ ਘਰਾਣੇ ਦੇ ਵਿੱਚੋਂ ਵੀ ਉਹ 48 ਦੇ ਵਿੱਚ ਇੱਕ ਰਾਜਾ ਸੀ ਜਿਹੜਾ
ਉਹ ਦੇਹ ਮੁਕਤ ਹੋਇਆ, ਜੀਵਨ ਮੁਕਤ ਹੋਇਆ, ਉਹਨੂੰ ਵੀ ਦਾਨ ਮਿਲਿਆ। ਜਿੱਥੇ 48 ਸਿੱਖਾਂ ਨੂੰ ਦਾਨ ਮਿਲਿਆ, ਉੱਥੇ ਇੱਕ ਰਾਜਾ ਇਹ ਵੀ ਸੀ ਜਿੱਥੇ ਉਸਨੂੰ ਦੇਹ ਮੁਕਤ ਹੋਣ ਦਾ ਦਾਨ ਪ੍ਰਾਪਤ ਹੋਇਆ, ਬ੍ਰਹਮ ਗਿਆਨ ਦਾ ਦਾਨ ਇਹਨੂੰ ਵੀ ਪ੍ਰਾਪਤ ਹੋਇਆ। ਸੋ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਇਹ ਦਾਨ ਸਤਿਗੁਰੂ ਸਦਾ ਬਖਸ਼ਿਸ਼ ਕਰਦੇ ਆ। ਸੋ ਅੱਗੋਂ ਜਿਹੜਾ ਇਤਿਹਾਸ ਹੈ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਹੋਣੀ ਹੈ, ਸ਼ਹੀਦੀ ਦਾ ਇਤਿਹਾਸ ਹੈ ਜਿਹੜਾ, ਅਤੇ ਜੋ ਕੁਛ ਅਨੰਦਪੁਰ ਸਾਹਿਬ ਦੇ ਵਿੱਚ ਵਾਪਰਦਾ ਹੈ ਉਹ ਸਾਹਮਣੇ ਆਵੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਣਖੀਲਾ ਵੀਰ ਰਸਵਾਲਾ ਜੀਵਨ ਹੈ ਜਿਹੜਾ, ਉਹ ਇਤਿਹਾਸ ਸਰਵਣ ਆਉਣਾ ਹੈ, ਆਪਾਂ ਸਾਰਿਆਂ ਨੇ ਸਰਵਣ ਕਰਨਾ। ਅਤੇ ਮਰੀਆਂ ਹੋਈਆਂ ਜਿਹੜੀਆਂ ਰੂਹਾਂ ਹਨ, ਗਾਲੀਆਂ ਹੋਈਆਂ ਨਸ਼ਿਆਂ ਦੀਆਂ, ਪਾਪਾਂ ਦੀਆਂ, ਵਿਕਾਰਾਂ ਦੀਆਂ, ਜਿਹੜੇ ਗੁਰਮੁਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਸੁਣਿਆ, ਸਤਸੰਗਤੋਂ ਦਾ ਸੋਇਆ ਹੋਇਆ ਮਨ ਵੀ ਜਾ ਗਈ, ਉਹਨੂੰ ਗੁਰਸਿੱਖੀ ਦਾ ਦਾਨ ਲੱਭੇਗਾ। ਇਹ ਵਰ ਹੈ ਗੁਰੂ ਇਤਿਹਾਸ ਨੂੰ ਸੁਣਨ ਵਾਲਿਆਂ ਦਾ, ਗੁਰੂ ਕੀ ਹਜ਼ੂਰੀ 'ਚ ਬੈਠ ਕੇ ਗੁਰਬਾਣੀ ਦਾ ਕੀਰਤਨ ਵਿਚਾਰਾਂ ਨੂੰ ਸਰਵਣ ਕਰਨ ਵਾਲਿਆਂ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਇਆ ਕਰਨ, ਗੁਰੂ ਕੀ ਪਵਿੱਤਰ ਹਜ਼ੂਰੀ ਅੰਦਰ ਇਹ ਬਿਤਾਇਆ ਹੋਇਆ ਸਮਾਂ ਸਾਡਾ ਸਫਲਾ ਕਰਨ, ਸਤਿਗੁਰੂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰ ਰਹੀ। ਆਓ ਪਤੇ ਬੁਲਾ ਕੇ ਆਸਰਾ ਮੰਗੀਏ ਗੁਰੂ ਦੇ ਚਰਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।